ਤੇ ਮੂੰਹ ਨਾ ਤਾ ਕਰ ਚੱਲ ਵੇਲ ਸੋ ਵਿਦ ਗਾਈਸ ਵੀ ਵਲੌਗਸ ਬੈਕ ਹਿਅਰ ਹੈਲੋ ਐਂਡ ਵੈਲਕਮ ਟੂ ਮਾਈ ਨਿਊ ਵਲੌਗ ਸੋ ਜਿੱਦਾਂ ਕਿ ਤੁਹਾਨੂੰ ਜੇ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਕੀਤਾ ਤੁਹਾਨੂੰ ਪਤਾ ਹੋਊਗਾ ਕਿ ਮੈਂ 100 ਡੇਜ਼ ਤੇ 100 ਵਲੌਗ ਦਾ ਚੈਲੰਜ ਲਿਆ ਵਾ ਖੁਦ ਨਾਲ ਹੁਣ ਵੇਖਦੇ ਹਾਂ ਚੈਲੰਜ ਕੰਪਲੀਟ ਹੁੰਦਾ ਕਿ ਨਹੀਂ ਹੁੰਦਾ ਬਾਕੀ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ ਪੂਰੀ ਕਿ ਵਲੋਗ ਜਿਹੜਾ ਟਾਈਮ ਟੂ ਟਾਈਮ ਹੁੰਦਾ ਰਹੇ ਇੱਕ ਦਿਨ ਦੇ ਵਿੱਚ ਇੱਕ ਵਲੋਗ ਜ਼ਰੂਰ ਹੋਣਾ ਤਾਂ ਅੱਜ ਹੈਗਾ 25 ਦਸੰਬਰ ਅੱਜ ਮਤਲਬ ਮੈਰੀ ਕ੍ਰਿਸਮਸ ਆ ਅਤੇ ਅੱਜ ਸਾਡਾ ਕੋਲ ਸ਼ਾਇਦ ਆਊਗਾ ਪਤਾ ਨਹੀਂ ਹੁਣ ਦੈਨ ਜਿੱਦਾਂ ਵੀ ਰਹਿੰਦਾ ਤੁਹਾਨੂੰ ਸਾਰਾ ਕੁਝ ਵਿਖਾਉਂਦੇ ਹਾਂ ਹਜੇ ਟਾਈਮ ਹੋਣਾ ਦੇਖ ਸਕਦੇ ਇੱਕ ਵੱਜ ਚੁੱਕਿਆ ਵਾ ਅਤੇ ਹਜੇ ਮੈਂ ਨਹਾਤਾ ਵੀ ਨਹੀਂ ਕੁਛ ਨਹੀਂ ਮਤਲਬ ਨਾ ਮੂੰਹ ਧੋਤਾ ਮੈਂ ਸਵੇਰ ਤੋਂ ਉੱਠ ਕੇ ਬਾਕੀ ਪਹਿਲਾਂ ਨਹਾਉਂਦੇ ਹਾਂ ਫਿਰ ਤੁਹਾਨੂੰ ਮਿਲਦੇ ਹਾਂ ਯਾਰ ਬਾਕੀ ਆ ਬਾਹਰ ਦੇ ਆ ਸ਼ੋਰ ਸ਼ਰਾਬਾ ਹੋਣ ਕਿਉਂਕਿ ਟਰੈਕਟਰ ਦੇ ਉੱਧਰੋਂ ਲੰਘਣ ਬਾਕੀ ਤੁਹਾਨੂੰ ਨਹਾ ਕੇ ਮਿਲਦੇ ਹਾਂ ਜਿੱਦਾਂ ਵੀ ਰਹਿੰਦਾ ਕੋਈ ਨਾ ਨਹਾ ਬਾਅਦ ਵਿੱਚ ਰਹਿੰਦੇ ਪਹਿਲਾਂ ਤੁਹਾਨੂੰ ਇੰਟਰੋਡਿਊਸ ਕਰਨੇ ਆ ਆਜੋ ਭਾਈ ਆਜੋ ਪਤੰਗ ਲੈ ਕੇ ਆ ਤਾਂ ਕੀਤੀ ਤਾਂ ਕੀਤਾ ਜੀ ਹੱਥ ਪਤੰਗ ਥੋੜਾ ਖਾਣੀਆਂ ਨੇ ਚੱਲ ਜਾਣ ਦੇ ਜਾਣ ਦੇ ਪਤੰਗ ਨਹੀਂ ਬਸ ਥੱਲੇ ਜ਼ਮੀਨ ਤੇ ਰੱਖੀ ਖਾ ਲਈ ਲੈ ਵੀ ਆ ਮੋੜ ਕਰਦਾ ਆ ਜਾ ਹੁਣ ਉੱਤੇ ਕਿਉਂ ਆ ਜਾ ਉਹਨੇ ਵੀ ਰੱਖੀ ਭਰਾ ਮੈਂ ਡਾ ਕੇ ਹਾਂ ਭਲਾ ਵੜਦੀ ਇੱਕ ਨਹੀਂ ਯਾਰ ਪਾਰਟੀ ਬੜੀ ਆ ਵੇਖੀ ਕੋਈ ਗੱਲ ਨਹੀਂ ਭਰਾ ਆਪਾਂ ਘਰੇ ਡਾਈ ਸੀ ਡਾਈ ਪਹਿਲਾਂ ਹਾਂ ਉੱਡ ਗਈ ਉਧਰੋਂ ਆਪਾਂ ਡੋਂਡੇ ਹਲੇ ਆ ਤੇ ਮੈਂ ਡਾ ਚੱਲ ਡਾ ਭਲਾ ਇਧਰ ਬਸ ਖੇਤ ਦੀ ਡਾਈ ਹੂੰ ਉਹ ਤੇ ਨਹੀਂ ਜਾਣਾ ਹੈ ਸੇ ਦੀ ਹਵਾ ਨਹੀਂ ਯਾਰ ਹੁੰਦੀ ਚੱਲ ਪਰੇ ਨਹੀਂ ਉੱਡਣੀ ਚੱਲ ਛੱਡ ਪਰਾਂ ਚੱਲ ਆ ਜਾ ਭੱਜ ਗਿਆ ਜੇ ਚੱਲ ਸਰ ਹੁਣ ਪਹਿਲਾਂ ਨਹਾ ਲਈਏ ਓਏ ਦਾ ਉਹ ਮੂੰਹ ਚਨਾ ਜੇ ਮੂੰਹ ਚਨਾ ਤਾਂ ਕਰ ਚੱਲ ਸਰ ਹੁਣ ਪਹਿਲਾਂ ਨਹਾ ਲਈਏ ਫਿਰ ਤੁਹਾਨੂੰ ਮਿਲਦੇ ਹਾਂ ਪਹਿਲਾਂ ਮੈਂ ਕਿਹਾ ਸੀ ਨਹਾ ਲਈਏ ਹੁਣ ਪਹਿਲਾਂ ਨਹਾ ਕੇ ਆਉਂਦੇ ਹਾਂ ਚੱਲ ਆ ਜਾ ਚੱਲ ਕੁੰਡੀ ਆਈ ਇੱਥੇ ਬਟੈਟ ਬੜੀ ਆ ਨਹਾ ਲਿਆ ਵਾ ਤੇ ਹੁਣ ਪਹਿਲਾਂ ਰੋਟੀ ਖਾ ਲਈਏ ਖਾ ਲਈ ਸ਼ੇਰੂ ਤੇ ਯਾਰ ਰੋਟੀ ਖਾ ਲਈ ਆ ਤੇ ਹੁਣ ਥੋੜ੍ਹੀ ਦੇਰ ਅਸੀਂ ਬਾਹਰ ਪਹੁੰਚਾਉਣ ਵਾਸਤੇ ਚੱਲੇ ਘੁੰਮਣ ਫਿਰਨ ਮਤਲਬ ਇੱਥੇ ਬਾਹਰ ਪਏ ਤੇ ਘੁੰਮਣ ਫਿਰਨ ਬਾਹਰ ਜਿਹੜੇ ਸ਼ਲਗਮ ਹੁੰਦੇ ਤੇ ਜਿਹੜੇ ਘਰ ਦੇ ਸ਼ਲਗਮ ਕੀ ਫਰਕ ਹੁੰਦਾ ਦੱਸੋ ਮੜਾ ਉਹ ਕੂਲੇ ਨੇ ਇੱਕਦਮ ਤੇ ਇਹ ਥੋੜ੍ਹੇ ਹੈਗੇ ਪੱਕੜ ਜੇ ਘਰ ਦੇ ਕਿਹੜੇ ਭਲਾ ਘਰ ਦੇ ਆਹ ਵਾਲੇ ਜੇ ਟੋਕਰੀ 'ਚ ਤੇ ਮੂਲੀਆਂ ਵੀ ਘਰ ਦੀਆਂ ਸਾਡੀਆਂ ਤੇ ਆਹ ਬਾਜ਼ਾਰੀ ਨੇ ਇਹਨਾਂ 'ਚ ਕੀ ਫਰਕ ਹੁੰਦਾ ਬਾਜ਼ਾਰੀ 'ਚ ਇਹ ਪੱਕੇ ਜੇ ਨਿਕਲਦੇ ਜ਼ਿਆਦਾ ਦਿਨਾਂ ਦੇ ਉਹ ਹੁਣੇ ਤਾਜ਼ੇ ਥੋੜ੍ਹੇ ਜੇ ਮਤਲਬ ਕਿ ਘਰ ਦੀ ਸਬਜ਼ੀ ਯਾਰ ਵਧੀਆ ਬਣਦੀ ਹੈ ਪਹਿਲਾਂ ਮੈਂ ਸ਼ਲਗਮ ਨਹੀਂ ਖਾਂਦਾ ਹੁੰਦਾ ਤੇ ਹੁਣ ਮੈਂ ਸ਼ਲਗਮ ਵੀ ਡੈ ਪਿਆ ਖਾਣ ਸਵਾਦ ਲੱਗਦਾ ਇੱਥੇ ਆਣ ਕੇ ਮੈਂ ਖਾਣ ਡੈ ਪਿਆ ਨਾ ਦਿੱਲੀ ਨਹੀਂ ਮੈਨੂੰ ਸਵਾਦ ਲੱਗਦਾ ਇੱਥੇ ਸਵਾਦ ਆ ਸੋ ਚਲੋ ਬਾਹਰ ਚੱਲਦੇ ਹਾਂ ਬਲੌਗ ਦਾ ਨੈਟ ਪਾਈਏ ਤੂੰ ਕਿੱਥੇ ਗਿਆ ਮੈਂ ਕਿਤੇ ਫਤਿਹਗੜ੍ਹ ਗਿਆ ਟਾਈਮ ਨਾਲ ਹੀ ਮੁੜ ਆਇਆ ਲੈ ਕੇ ਨਹੀਂ ਆਇਆ ਉਹ ਨਹੀਂ ਲਿਆਉਣਾ ਕੀ ਬਾਪੂ ਨਾਲ ਗਿਆ ਤੂੰ ਲੈ ਆਇਆ ਪਤੰਗਾ ਪਹਿਲਾਂ ਭੱਜ ਗਿਆ ਵਾ ਰੱਸੀ ਫਿਰ ਤੂੰ ਤੇ ਆ ਗਾ ਨੈਟ ਤੇ ਵੀਡੀਓ ਚਾ ਰਹੇ ਡਿਆ ਕੰਜਰ ਮੇਰਾ ਤਾਂ ਭੂਤ ਲਾਇਆ ਕੋਠੀ ਦੇ ਮਗਰ ਨਾ ਲਿਆ ਹਾਂ ਭੂਤ ਦਾ ਮੂੰਹ ਵੀ ਤਾਂ ਸਾਫ ਕਰ ਰਾਂ ਕਰਨ ਵਾਲਾ ਹੋ ਗਿਆ ਆ ਭੂਤ ਬਣੇ ਜਾਂਦੇ ਰੀਚਾਰਜ ਕਰਦੇ ਯਾਰ ਰੀਚਾਰਜ ਤੇਰਾ ਸਾਹਮਣੇ ਚੈੱਕ ਕੀਤਾ 3G ਦਾ ਹੁਣ ਬਾਅਦ ਚੋਂ 3G ਹੋ ਗਿਆ 4G ਤੇ ਚੱਲ ਜਾਣੀ 3G ਕਿੱਥੋਂ ਚੱਲ ਜਾਣਾ ਕਿਉਂ ਭਈ ਸੁਜੈਸ਼ਨ ਦੋ ਬਹੁਤ ਵਧੀਆ ਲੱਗ ਗਿਆ ਪਤਾ C2 ਦਾ ਬੋਲੀ ਵਿਖਾ ਸਹੀ ਆਹ ਫੜ ਕੇ ਦੇ ਸਾਲੇ ਹੱਥ ਟਾਂਗ ਓਏ ਟੋਪੀ ਬੜੀ ਲੱਗੀ ਆਏ ਆਏ ਟੋਪੀ ਹਲਾ ਉਹ ਸਿਰ ਹਲਾ ਸ਼ਿਵ ਜੀ ਦਾ ਗੁਲਟਰੂ ਸਾਰੀ ਉੱਡ ਗਈ ਕਹਿੰਦਾ ਸ਼ਿਵ ਜੀ ਦਾ ਕੀ ਉਹ ਨਾ ਸਿੱਧੀ ਨਾ ਕਰ ਉਹ ਸ਼ਿਵ ਜੀ ਨਾ ਕਿਆ ਕਰ ਕਿਉਂ ਉਹ ਕਹ ਰਿਹਾ ਇੱਥੇ ਆ ਜਾ ਲੱਗਾ ਆ ਗਿਆ ਤੇਰੇ ਉੱਤੇ ਤਾਂ ਫੇਰ ਮਾਰਦੇ ਕਿ ਨਹੀਂ ਹਲਾਰੇ ਚਲੋ ਡੇਰੇ ਚੱਲੀਏ ਚਲੋ ਫਿਰ ਚੱਲ ਟਾਈਮ ਨਾਲ ਫੜ ਚੋਪੀ ਚਲੋ ਚੱਲੀਏ ਚੱਲ ਆ ਜਾ ਮਾਮਾ ਕੱਢ ਮੋਟਰਸਾਈਕਲ ਕੱਢ ਮੈਂ ਸਪੀਕਰ ਲੈ ਆਵਾਂ
दो ढाई होन डे दोपहर दे घर दे चाह भी बनाती चाह रहा कहते रोटी खा सवेरे भी नहीं खाधी रात भी नहीं खाधी ना जा पछवा पहला मम्मी मैं रोटी नहीं ना खाधी ਆ ਜਸੀ ਕਹਿੰਦਾ ਤੂੰ ਖਾਧੀ ਏ ਜਸੀ ਝੂਠ ਮਾਰੀ ਰਾਤੀ ਵੀ ਨਹੀਂ ਖਾਧੀ ਰਾਤੀ ਤੇ ਖਾਲੇ ਖਾਣਾ ਨਹੀਂ ਖਾਧੀ ਨਹੀਂ ਸਵੇਰੇ ਕਿਉਂ ਰਾਤੀ ਤੇ ਖਾਧੀ ਹੈ ਨਾ ਰਾਤੀ ਬੜੀਆ ਇੱਕ ਖਾਧੀ ਰੋਟੀ ਇੱਕ ਖਾਧੀ ਰਾਤੀ ਕਹਦਾ ਚੱਲ ਤੇਰੇ ਹਿਸਾਬ ਨਾਲ ਠੀਕ ਹੈ ਇੱਕ ਹੋਰ ਮੰਮੀ ਆੜੀ ਚੱਲ ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਖੜੇ ਨੂੰ 12 ਘੰਟੇ ਟਾਈਮੇ ਨਹੀਂ ਦੂਰ ਆਇਆ ਜੋੜ ਦੇ ਮੈਂ ਜੋੜ ਦੇਣੀਆਂ ਅੱਗਾ ਵਿਆਹ ਜੋੜ ਲਈ ਮੈਂ ਤੈਨੂੰ ਪਹਿਲਾਂ ਹੀ ਕਹੇ ਜੋੜ ਦੇ ਜੋੜ ਇੱਕ ਹੁਣ ਸਮਾਨ ਹੀ ਮੇਰਾ ਘਰ ਪਿਆ ਨਹੀਂ ਮੈਂ ਜੋੜ ਦੇਣੀਆਂ ਆਪਣੀ ਦੁਕਾਨ ਦਾ ਮੋਟ ਕਰ ਲੱਗੇ ਆ ਜਾ ਤੂੰ ਆ ਗਈ ਚੱਲ ਆ ਜਾ ਮੇਰੀ ਬ੍ਰਾਈਟਨੈਸ ਘਟ ਗਈ ਭਾਈ ਫੋਨ ਦੇ ਚਾਰਜ ਲਓ ਨਾ ਨਾ ਉਤਰੇ ਘਟ ਗਈ ਟੁੱਟ ਗਈ ਕੋਈ ਗੱਲ ਨਹੀਂ ਤਿੰਨ ਚਾਰ ਤਾਰਾਂ ਟੁੱਟੀਆਂ ਜੀ दो तीन दुकाना घूम गया फिर उन्होंने दसा शर्मा ਸਪੀਕਰ ਤਾਂ ਠੀਕ ਨਹੀਂ ਹੁਣ ਇੱਥੇ ਛੱਡ ਕੇ ਚੱਲੇ ਨਾਲੇ ਪੈਸੇ ਵੀ ਨਹੀਂ ਨਿਕਲੇ ਹੈ ਪੈਸੇ ਕੱਢਦੇ ਨਹੀਂ ਇੱਥੋਂ ਦੇ ਆਹ ਇੱਥੋਂ ਨਹੀਂ ਕੱਢਦੇ ਚੱਲ ਬਹਿ ਕਿੱਥੇ ਚੋਰੀ ਦਾ ਆਈਡੀ ਮਾਮੇ ਹਾਂ ਮੈਂ ਹਾਂ ਸਪੀਕਰ ਮੈਂ ਦੇ ਆਇਆ ਜੀ ਕੀ ਬਣਿਆ ਹੋ 50 ਰੁਪਏ ਲੱਗਣੇ ਆ ਤੇ ਕੱਲ ਮਿਲਣਾ ਜੀ ਬਸ ਤੈਨੂੰ ਆ ਸਪੀਕਰ ਨਹੀਂ ਦਿਆ ਚੱਲਣ ਮੈਂ ਹਾਂ ਕੱਲ ਲੈ ਜਾਊਂਗਾ ਹੁਣ ਤੂੰ ਛੱਡ ਦੇ ਠੀਕ ਨਹੀਂ ਹੋਣ ਡਿਆ ਭਾਈ ਬੜਾ ਲੇਟ ਆਇਆ ਉੱਤੋਂ यार ब्लॉग बहुत ज्यादा वड्डा बन चुका वा तो मैं हम ब्लॉग में इतने एंड करता है जो ब्लॉग कि लगा लाइक कमेंट शेयर करके जरूर दस्सो मिलने आने वाले दो तीन ब्लॉग के भी दस दाँगा कि जेडे ब्लॉगिंग का टाइम कि किन्ने बजे मतलब डेली ब्लॉग होने आने वाले दो तीन ब्लॉग तो चलो यार मिलने नैक्सट ब्लॉग टिल दैन टेक केयर बाय Time is barely on our side.